Sasikal ji, Ramandeep is here. As you know that I'm working from home. I'm handling a online business. ਤੇ ਅੱਜ ਕਿਉਂ ਇਹ ਵੀਡੀਓ ਬਣਾ ਰਹੀ ਹਾਂ ਯੂ نو ਕਈ ਵਾਰੀ ਆਪਾਂ ਕਿਸੇ ਚੀਜ਼ ਦੇ ਨਾਲ ਬਹੁਤ ਸਟਰਗਲ ਕਰ ਰਹੇ ਹੁੰਦੇ ਆ ਐਂਡ ਵੀ ਆਲਵੇਜ਼ ਲਾਈਕ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਰਹਿੰਦੇ ਆ ਕਿ ਯੂ نو ਚੇਂਜ ਸਮਥਿੰਗ ਇਨ ਮਾਈ ਲਾਈਫ ਦੈਟ ਔਰ ਆਪਾਂ ਉਸ ਨੂੰ ਆਪਣੀ ਸਟਰਗਲ ਦੱਸਦੇ ਆ ਜਿਸ ਚੀਜ਼ ਨਾਲ ਆਪਾਂ ਸਟਰਗਲ ਕਰ ਰਹੇ ਹੁੰਦੇ ਆ ਕਿ ਜ਼ਿੰਦਗੀ ਦੇ ਵਿੱਚ ਕੋਈ ਚੇਂਜ ਚਾਹੀਦੀ ਆ ਲਾਈਕ ਗਿਵ ਮੀ ਸਮ ਓਪਰਚੁਨਿਟੀਜ਼ ਮੈਨੂੰ ਕੋਈ ਰਸਤਾ ਦਿਖਾ ਰਾਈਟ ਐਂਡ ਪਰ ਇਹ ਨਹੀਂ ਹੈਗਾ ਤੇ ਆਪਾਂ ਨੂੰ ਸ਼ਾਇਦ ਲੱਗਦਾ ਵੀ ਪਰਮਾਤਮਾ ਆਪਣੀ ਅਰਦਾਸ ਨਹੀਂ ਸੁਣਦਾ ਰਾਈ ਪਰ ਪਰਮਾਤਮਾ ਆਪਾਂ ਨੂੰ ਰਸਤੇ ਦਿਖਾਉਂਦਾ ਡਿਫਰੈਂਟ ਡਿਫਰੈਂਟ ਵੇ ਨਾਲ ਰਸਤੇ ਦਿਖਾਉਂਦਾ ਉਸ ਟਾਈਮ ਤੇ ਸ਼ਾਇਦ ਆਪਾਂ ਉਹਨਾਂ ਰਸਤੇ ਨੂੰ ਦੇਖ ਨਹੀਂ ਪਾਉਂਦੇ ਸੋ ਆਪਾਂ ਆਪਣੀ ਇੱਕ ਚੂਜ਼ ਨਹੀਂ ਕਰ ਪਾਉਂਦੇ ਐਂਡ ਉਸ ਤੋਂ ਬਾਅਦ ਆਪਾਂ ਫਿਰ ਪਰਮਾਤਮਾ ਨੂੰ ਕੋਸਦੇ ਰਹਿੰਦੇ ਆ ਕਿ ਯੂ ਡਿਡਨਟ ਡੂ ਐਨੀਥਿੰਗ ਫॉर ਮੀ ਮੈਂ ਅਰਦਾਸ ਕਰਦੀ ਆ ਪਰ ਪਰਮਾਤਮਾ ਮੇਰੇ ਦਾ ਇਦਾਂ ਨਹੀਂ ਹੁੰਦਾ ਪਰਮਾਤਮਾ ਤੁਹਾਡੀ ਅਰਦਾਸ ਸੁਣਦਾ ਤੁਹਾਡੀ ਜ਼ਿੰਦਗੀ 'ਚ ਚੇਂਜਸ ਆਉਂਦੀਆਂ ਨੇ ਜੋ ਤੁਹਾਡੀ ਸਟਰਗਲ ਹੁੰਦੀ ਆ ਉਹ ਵੀ ਚੇਂਜ ਹੁੰਦੀ ਆ ਪਰ ਉਸ ਦੇ ਰਾਸਤੇ ਥੋੜੇ ਕਠਨ ਹੁੰਦੇ ਆ ਆਸਾਨ ਨਹੀਂ ਹੁੰਦੇ ਹੈਗੇ ਕਿ ਇੱਕਦਮ ਤੁਹਾਨੂੰ ਪਤਾ ਲੱਗੇ ਕਿ ਹਾਂ ਦਿਸ ਇਜ਼ ਦਾ ਰਾਈਟ ਡਿਸੀਜਨ ਆਈ ਮੇਡ ਔਰ ਦਿਸ ਇਜ਼ ਦਾ ਇਹੀ ਰਾਸਤਾ ਜੋ ਪਰਮਾਤਮਾ ਨੇ ਮੇਰੇ ਲਈ ਚੁਣਿਆ ਐਂਡ ਮੇਰੇ ਲਈ ਵਧੀਆ ਹੋਵੇਗਾ ਜਿੱਦਾਂ ਹੁਣ ਜੇ ਮੈਂ ਆਪਣੀ ਗੱਲ ਕਰਾਂ ਜਿੱਦਾਂ ਮੈਂ ਡਿਸ਼ਸ ਵਾਸ਼ ਕਰ ਰਹੀ ਸੀ ਡਿਸ਼ਸ ਵਾਸ਼ ਕਰਦੇ ਕਰਦੇ ਮੇਰੇ ਮਾਈਂਡ ਦੇ ਵਿੱਚ ਗੱਲ ਆਈ ਵੀ ਅਗਰ ਮੈਂ ਇਸ ਆਨਲਾਈਨ ਬਿਜ਼ਨਸ ਦੇ ਪਲੈਟਫਾਰਮ ਨੂੰ ਸਾਲ ਪਹਿਲਾਂ ਨਾ ਜੁਆਇਨ ਇਨ ਕੀਤਾ ਹੁੰਦਾ ਰਾਈਟ ਤਾਂ ਅੱਜ ਜ਼ਿੰਦਗੀ ਦੇ ਵਿੱਚ ਮੈਂ ਉਸੇ ਜਗ੍ਹਾ 'ਤੇ ਸਟਰਗਲ ਕਰਦੀ ਹੁੰਦੀ ਜਿੱਥੇ ਮੈਂ ਪਹਿਲਾਂ ਸਟਰਗਲ ਕਰ ਰਹੀ ਸੀ ਫਾਈਨੈਂਸ਼ੀਅਲ ਇੰਡੀਪੈਂਡੈਂਸੀ ਲਈ ਸਟਰਗਲ ਕਰਦੀ ਹੁੰਦੀ ਮੈਂਟਲੀ ਸਟ੍ਰੈਸ ਦੇ ਲਈ ਸਟਰਗਲ ਕਰਦੀ ਹੁੰਦੀ ਰਾਈਟ ਐਂਡ ਆਲਵੇਜ਼ ਖਿਜੀ ਰਹਿਣਾ ਸੀ ਵੀ ਲਾਈਕ ਆਈ ਕੈਨ ਨੋਟ ਵਰਕ ਫੋਰ ਮਾਈ ਸੈਲਫ ਕਿਉਂਕਿ ਘਰ ਰਹਿ ਕੇ ਬੱਚਿਆਂ ਦੀ ਟੇਕ ਕੇਅਰ ਕਰਨੀ ਘਰ ਨੂੰ ਸੰਭਾਲਣਾ ਲਾਈਕ ਯੂ ਨੋ ਆਪਣੇ ਮਨ ਦੇ ਵਿੱਚ ਹੁੰਦਾ ਵੀ ਦਿਸ ਇਜ਼ ਨੋਟ ਦਾ ਲਾਈਫ ਆਮ ਲੁਕਿੰਗ ਫੋਰ ਰਾਈਟ ਕਿਉਂਕਿ ਲਾਈਕ ਫਰੋਮ ਦਾ ਬਿਗਿਨਿੰਗ ਐਜ਼ ਆਈ ਟੈਲ ਯੂ ਮਾਈ ਸਟੋਰੀ ਮੈਂ ਕੋਈ ਬ੍ਰੈਗ ਨਹੀਂ ਕਰਦੀ ਆਈ ਐਮ ਨੋਟ ਕਿ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਆਲਵੇਜ਼ ਮੈਨੂੰ ਇੱਦਾਂ ਹੁੰਦਾ ਸੀ ਨੋ ਆਈ ਵਾਂਟ ਟੂ ਡੂ ਸਮਥਿੰਗ ਇਨ ਮਾਈ ਲਾਈਫ ਮੇਰੇ ਗੋਲਸ ਹੁੰਦੇ ਸੀ ਲਾਈਕ ਡ੍ਰੀਮਸ ਹੁੰਦੇ ਸੀ ਦੈਟ ਆਈ ਵਾਂਟ ਟੂ ਡੂ ਸਮਥਿੰਗ ਪਰ ਯੂ ਨੋ ਸਮਟਾਈਮ ਲਾਈਫ 'ਚ ਇੱਦਾਂ ਦੀਆਂ ਸਿਚੁਏਸ਼ਨਸ ਆਉਂਦੀਆਂ ਨੇ ਦੈਟ ਟੋਟਲੀ ਤੁਹਾਡੀ ਲਾਈਫ ਟੋਟਲੀ ਚੇਂਜ ਹੋ ਜਾਂਦੀ ਆ ਵਟ ਐਵਰ ਯੂ ਲੁਕਿੰਗ ਫੋਰ ਯੂ ਨੈਵਰ ਗੈਟ ਦੈਟ ਸੋ ਵਾਲ ਦੈਟਸ ਫਾਈਨ ਕਿਉਂਕਿ ਜ਼ਿੰਦਗੀ ਆ ਜ਼ਿੰਦਗੀ ਦੇ ਵਿੱਚ ਹਰ ਚੀਜ਼ ਜੋ ਤੁਸੀਂ ਸੋਚਦੇ ਹੋ ਉਸ ਹਿਸਾਬ ਨਾਲ ਨਹੀਂ ਹੁੰਦੀ ਰਾਈਟ ਸੋ ਪਰ ਆਲਵੇਜ਼ ਮਨ 'ਚ ਇਹੀ ਸੀ ਕਿ ਕੁਛ ਕਰਨਾ ਆਪਣੇ ਲਈ ਕੁਛ ਕਰਨਾ ਰਾਈਟ ਐਂਡ ਪਰ ਫਾਈਨਲੀ ਮੌਕਾ ਮਿਲਿਆ ਰਾਈਟ ਕਿਉਂਕਿ ਅੱਜ ਮੈਂ ਇਹ ਸੋਚੀ ਸੀ ਕਿ ਅਗਰ ਮੈਂ ਆਪਣੇ ਇਸ ਡਿਜੀਟਲ ਬਿਜ਼ਨਸ ਨੂੰ ਨਾ ਜੁਆਇਨ ਇਨ ਕੀਤਾ ਹੁੰਦਾ ਤਾਂ ਜੋ ਅੱਜ ਮੇਰੀ ਟੀਮ ਬਿਲਡਅਪ ਹੋਈ ਹੈ ਜੋ ਮੈਂ ਮਾਈਲਸਟੋਨ ਅਚੀਵ ਕੀਤੇ ਹਨ ਜੋ ਮੇਰੇ ਆਪਣੇ ਅੰਦਰ ਕੌਨਫੀਡੈਂਟ ਆਇਆ ਹੈ ਅਤੇ ਲੀਡਰਸ਼ਿਪ ਕੁਆਲਿਟੀਜ਼ ਆਈਆਂ ਹਨ ਰਾਈਟ ਅੱਜ ਮੈਂ ਤੁਹਾਡੇ ਨਾਲ ਕੈਮਰੇ ਦੇ ਅੱਗੇ ਗੱਲਬਾਤ ਕਰ ਰਹੀ ਹਾਂ ਇਹ ਕੌਨਫੀਡੈਂਟ ਆਇਆ ਹੈ ਆਈ ਡੋਂਟ ਥਿੰਕ ਸੋ ਆਈ ਗੋਨਾ ਨੈਵਰ ਗੈਟ ਦੈਟ ਐਂਡ ਬਿਜ਼ਨਸ ਪਲੈਟਫਾਰਮ ਨੂੰ ਹੈਂਡਲ ਕਰ ਰਹੀ ਹਾਂ ਸਭ ਤੋਂ ਵੱਡੀ ਗੱਲ ਤਾਂ ਇਹ ਚੀਜ਼ ਹੈ ਕਿ ਬਿਜ਼ਨਸ ਪਲੈਟਫਾਰਮ ਨੂੰ ਹੈਂਡਲ ਕਰ ਰਹੀ ਹਾਂ ਬਿਜ਼ਨਸ ਰਨ ਕਰ ਰਹੀ ਹਾਂ ਰਾਈਟ ਵਰਕ ਫਰੋਮ ਹੋਮ ਟ੍ਰੇਨਿੰਗ ਲੋਕ ਡਿਫਰੈਂਟ ਡਿਫਰੈਂਟ ਟੀਮ ਮੈਂਬਰਸ ਨੂੰ ਟ੍ਰੇਨ ਕਰ ਰਹੀ ਹਾਂ ਸੋ ਦੈਟਸ ਦਾ ਬਹੁਤ ਵੱਡੀ ਅਚੀਵਮੈਂਟ ਆ ਮੇਰੇ ਵਾਸਤੇ ਤਾਂ ਰਾਈਟ ਕਿ ਮੈਂ ਘਰੋਂ ਰਹਿ ਕੇ ਇਸ ਚੀਜ਼ ਨੂੰ ਕਰ ਰਹੀ ਹਾਂ ਅਦਰਵਾਈਜ਼ ਜੇ ਮੈਂ ਇਸ ਪਲੈਟਫਾਰਮ ਨੂੰ ਨਾ ਚੂਜ਼ ਕੀਤਾ ਹੁੰਦਾ ਜਾਂ ਆਪਣੇ ਕੰਫਰਟ ਤੋਂ ਬਾਹਰ ਨਾ ਆਉਂਦੀ ਆ ਇਹੀ ਸੋਚਦੀ ਹਿਚਕਚਾਹਟ ਹੁੰਦੀ ਇਹੀ ਕਿ ਕਿਸ ਤਰ੍ਹਾਂ ਬਿਜ਼ਨਸ ਹੋਵੇਗਾ ਮੇਰੇ ਕੋਲ ਕੋਈ ਬਿਜ਼ਨਸ ਐਕਸਪੀਰੀਅੰਸ ਨਹੀਂ ਹੈ ਜਾਂ ਮੈਨੂੰ ਸੋਸ਼ਲ ਮੀਡੀਆ ਦੀ ਕੋਈ ਨੌਲੇਜ ਨਹੀਂ ਹੈ ਮੈਂ ਕਿਸ ਤਰ੍ਹਾਂ ਕਰੂੰਗੀ ਰਾਈਟ ਪਰ ਮੈਂ ਆਪਣੇ ਮੈਂਟਰਸ ਦੇ ਉੱਤੇ ਟਰਸਟ ਕੀਤਾ ਮੈਂ ਬਿਜ਼ਨਸ ਦੇ ਪਲੈਟਫਾਰਮ ਦੇ ਉੱਤੇ ਟਰਸਟ ਕੀਤਾ ਅਨਦਰ ਥਿੰਗ ਮੈਂ ਆਪਣੇ ਆਪ ਦੇ ਉੱਤੇ ਟਰਸਟ ਕੀਤਾ ਕਿ ਨੋ ਯੂ ਕੈਨ ਡੂ ਇਟ ਰਾਈਟ ਆਪਾਂ ਸਕੂਲ ਫਸਟ ਸਕੂਲ ਜਾਂਦੇ ਹਾਂ ਡਸ ਵੀ ਨੋ ਐਨੀਥਿੰਗ ਕੁਛ ਨਹੀਂ ਪਤਾ ਹੁੰਦਾ ਪਰ ਆਪਾਂ ਆਪਣੇ ਟਰਸਟ ਦੇ ਉੱਤੇ ਕਿ ਹਾਂ ਆਪਾਂ ਕਰ ਲਾਂਗੇ ਆਪਾਂ ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਉਂਦੇ ਹਾਂ ਕਿਤੇ ਉਹ ਕਿਸੇ ਨਿਊ ਜਾਂਦੇ ਆ ਨਿਊ ਸਪੋਰਟਸ ਜਾਂਦੇ ਆ ਰਾਈਟ ਕਿਸੇ ਨਿਊ ਕਰੀਅਰ ਸਟਾਰਟ ਕਰਦੇ ਆ ਨਿਊ ਸਟੱਡੀ ਜਾਂ ਨਿਊ ਕਲਾਸਿਸ ਹੁੰਦੀਆਂ ਨੇ ਆਪਾਂ ਉਹਨਾਂ ਨੂੰ ਇਹੀ ਚੀਜ਼ ਕਹਿੰਦੇ ਹਾਂ ਕਿ ਨੋ ਬੱਚਾ ਯੂ ਕੈਨ ਡੂ ਇਟ ਯੂ ਕੈਨ ਡੂ ਇਟ ਯੂ ਆਰ ਸੋ ਗੁੱਡ ਇਨ ਦੈਟ ਆਪਾਂ ਉਹਨਾਂ ਦਾ ਕੌਨਫੀਡੈਂਟ ਬਿਲਡ ਕਰਦੇ ਹਾਂ ਰਾਈਟ ਆਪਾਂ ਉਹਨਾਂ ਨੂੰ ਇੱਕ ਉਮੀਦ ਦਿੰਦੇ ਹਾਂ ਸੋ ਉਹੀ ਚੀਜ਼ ਆਪਾਂ ਆਪਣੇ ਆਪ ਨੂੰ ਵੀ ਕਰਨੀ ਆ ਇਸ ਬਿਜ਼ਨਸ ਦੇ ਵਿੱਚ ਆਉਣ ਲਈ ਦੇਖੋ ਸਾਰੇ ਡਰ ਨੂੰ ਇੱਕ ਪਾਸੇ ਰੱਖੋ ਇਸ ਬਿਜ਼ਨਸ ਦੇ ਪਲੈਟਫਾਰਮ ਦੇ ਵਿੱਚ ਆਉਣ ਲਈ ਅਗਰ ਤੁਸੀਂ ਜਿਵੇਂ ਸਟਰਗਲ ਕਰ ਰਹੇ ਹੋ ਕਿ ਤੁਸੀਂ ਘਰੋਂ ਰਹਿ ਕੇ ਕੁਛ ਕਰਨਾ ਚਾਹੁੰਦੇ ਹੋ ਤੁਹਾਡੇ ਕੋਲ ਬਾਹਰ ਜਾ ਕੇ ਕੰਮ ਕਰਨ ਦਾ ਟਾਈਮ ਹੈ ਨਹੀਂ ਬੱਚਿਆਂ ਦੀ ਟੇਕ ਕੇਅਰ ਕਰਦੇ ਹੋ ਰਾਈਟ ਜਾਂ ਫੁੱਲ ਟਾਈਮ ਜੋਬ ਕਰ ਰਹੇ ਹੋ ਪਰ ਉਸ ਜੋਬ ਦੇ ਨਾਲ ਲਾਈਕ ਯੂ ਕੈਨ ਨੋਟ ਹੈਂਡਲ ਆਲ ਦੀ ਐਕਸਪੈਂਸਿਸ ਪਾਰਟ ਟਾਈਮ ਜੋਬ ਕਰ ਰਹੇ ਹੋ ਅਤੇ ਨਾਲ ਨਾਲ ਤੁਸੀਂ ਇੱਕ ਸਾਈਡ ਸੋਰਸ ਆਫ ਇਨਕਮ ਨੂੰ ਬਿਲਡ ਕਰਨਾ ਚਾਹੁੰਦੇ ਹੋ ਦੈਨ ਦਿਸ ਪਲੈਟਫਾਰਮ ਇਜ਼ ਫੋਰ ਯੂ ਇਹਦੇ ਵਿੱਚ ਤੁਹਾਨੂੰ ਕੀ ਚਾਹੀਦਾ ਹੈ ਤੁਹਾਨੂੰ ਇੱਕ ਤਾਂ ਆਪਣੇ ਆਪ 'ਤੇ ਯਕੀਨ ਚਾਹੀਦਾ ਹੈ ਦੂਸਰਾ ਤੁਹਾਡਾ ਇੱਕ ਸਟਰੋਂਗ ਮਾਈਂਡ ਸੈੱਟ ਹੋਣਾ ਚਾਹੀਦਾ ਹੈ ਕਿ ਹਾਂ ਮੈਂ ਬਿਜ਼ਨਸ ਨੂੰ ਕਰ ਸਕਦੀ ਹਾਂ ਮੇਰੇ 'ਚ ਅਬਿਲਿਟੀ ਹੈਗੀ ਆ ਆਈ ਕੈਨ ਡੂ ਇਟ ਐਂਡ ਅਨਦਰ ਥਿੰਗ ਟਰੱਸਟ ਔਨ ਦਾ ਪਲੈਟਫਾਰਮ ਪਲੈਟਫਾਰਮ ਦੇ ਉੱਤੇ ਟਰੱਸਟ ਕਰੋ ਠੀਕ ਹੈ ਕਿ ਪਲੈਟਫਾਰਮ ਹੈਗਾ ਕਿਉਂਕਿ ਅਸੀਂ ਆਲਵੇਜ਼ ਤੁਹਾਨੂੰ ਕਹਿੰਦੇ ਹਾਂ ਕਿ ਯੂ ਗੈਟ ਦਾ ਮੈਂਟੋਰਸ਼ਿਪ ਇਨ ਦਿਸ ਬਿਜ਼ਨਸ ਯੂ ਗੈਟ ਦਾ ਰੀਅਲੀ ਗੁੱਡ ਟ੍ਰੇਨਿੰਗ ਵੀਡੀਓ ਬੇਸਡ ਟ੍ਰੇਨਿੰਗ ਐਂਡ ਯੂ ਗੈਟ ਆਲ ਦਾ ਸਟੈਪਸ ਲੇਡ ਆਊਟ ਯੂ ਜਸਟ ਨੀਡ ਟੂ ਫੋਲੋ ਦੋ ਸਟੈਪਸ ਉਹ ਸਟੈਪਸ ਜੋ ਆਪਣੇ ਤੋਂ ਪਹਿਲਾਂ ਐਕਸਪੀਰੀਅੰਸ ਲੋਕਾਂ ਨੇ ਇੱਕ ਪਲੈਟਫਾਰਮ ਨੂੰ ਸੈੱਟ ਕੀਤਾ ਉਹਨਾਂ ਨੇ ਉਸ ਪਲੈਟਫਾਰਮ ਨੂੰ ਆਪਣੇ ਉੱਤੇ ਵਰਤਿਆ ਦੇਖਿਆ ਕਿ ਪਲੈਟਫਾਰਮ ਕੀ ਹੈ ਕਿਸ ਤਰ੍ਹਾਂ ਵਰਕ ਕਰਦਾ ਹੈ ਦੈਨ ਦੇ ਬਿਲਡ ਦਾ ਟ੍ਰੇਨਿੰਗ ਫੋਰ ਅਸ ਰਾਈਟ ਦ ਸੇਮ ਤੋਂ ਉਹਨਾਂ ਨੂੰ ਰਿਜ਼ਲਟਸ ਮਿਲੇ
ਉਹੀ ਸੇਮ ਚੀਜ਼ ਆਪਣੇ ਵਾਸਤੇ ਸੈਟਅਪ ਕੀਤੀ ਗਈ ਹੈ ਦੇ ਬਿਲਡ ਅ ਸਟ੍ਰੈਟਜੀ ਫੋਰ ਅਸ ਦੈਟ ਯੂ ਜਸਟ ਯੂਜ਼ ਦੈਟ ਸਟ੍ਰੈਟਜੀਜ਼ ਐਂਡ ਵਰਕ ਔਨ ਇਟ ਸੋ ਇਹ ਚੀਜ਼ ਹੈਗੀ ਆ ਆਪਣੇ ਕਿਉਂਕਿ ਆਪਾਂ ਨੂੰ ਓਪਰਚੁਨਿਟੀਜ਼ ਦਿਖਾਉਂਦੇ ਨੇ ਕਈ ਵਾਰੀ ਆਪਾਂ ਮਨ 'ਚ ਕੁਝ ਸੋਚ ਰਹੇ ਹੁੰਦੇ ਹਾਂ ਸਟਰਗਲ ਕਰ ਰਹੇ ਹੁੰਦੇ ਹਾਂ ਅਤੇ ਓਪਰਚੁਨਿਟੀ ਮਿਲਦੀ ਹੈ ਆਪਾਂ ਨੂੰ ਅਗਰ ਤੁਹਾਨੂੰ ਅੱਜ ਮੇਰੀ ਇਹ ਵੀਡੀਓ ਦਿਖ ਰਹੀ ਹੈ ਐਂਡ ਤੁਹਾਨੂੰ ਲੱਗ ਰਿਹਾ ਕਿ ਯੈਸ ਯੂ ਆਰ ਲੁਕਿੰਗ ਫੋਰ ਸਮਥਿੰਗ ਵਰਕਿੰਗ ਫਰੋਮ ਹੋਮ ਦੈਟ ਰਜਿਸਟਰ ਔਨ ਮਾਈ ਵੈਬਸਾਈਟ ਯੂ ਵਾਚ ਦਾ 90-minute ਵੈਬੀਨਾਰ ਉਸ ਵੈਬੀਨਾਰ ਨੂੰ ਵਾਚ ਕਰਨ ਤੋਂ ਬਾਅਦ ਟੇਕ ਦਾ ਨੈਕਸਟ ਸਟੈਪ ਉਸ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਐਕਸਪਲੇਨ ਕੀਤੀ ਜਾਏਗੀ ਕਿ ਕੰਪਨੀ ਹੈ ਕਿਸ ਤਰ੍ਹਾਂ ਸੇਲ ਫਨਲ ਬਿਲਡਅਪ ਹੁੰਦੀਆਂ ਹਨ ਕਿਸ ਤਰ੍ਹਾਂ ਕਮਿਸ਼ਨ ਚਾਰਜ ਬਿਲਡਅਪ ਹੁੰਦੇ ਹਨ ਐਂਡ ਕਿਸ ਤਰ੍ਹਾਂ ਤੁਸੀਂ 4-5 ਫਿਗਰ ਇਨਕਮ ਬਣਾ ਸਕਦੇ ਹੋ ਸਾਰਾ ਕੁਛ ਹੈ ਕਿਸ ਤਰ੍ਹਾਂ ਬਿਜ਼ਨਸ ਨੂੰ ਸਟਾਰਟਅਪ ਕਰ ਸਕਦੇ ਹੋ ਕਿਉਂਕਿ ਅਗਰ ਬਿਜ਼ਨਸ ਹੈ ਤਾਂ ਸਟਾਰਟਅਪ ਕੋਸਟ ਵੀ ਹੋਵੇਗੀ ਕਿਉਂਕਿ ਅਗਰ ਮੈਂ ਤੁਹਾਨੂੰ ਕਹਾਂ ਕਿ ਤੁਸੀਂ $7 ਦੇ ਵਿੱਚ ਇਸ ਬਿਜ਼ਨਸ ਨੂੰ ਸ਼ੁਰੂ ਕਰ ਲੈਂਦੇ ਹੋ ਅਤੇ ਤੁਹਾਨੂੰ ਮੈਂਟੋਰਸ਼ਿਪ ਮਿਲੇਗੀ ਕੋਚਿੰਗ ਮਿਲੇਗੀ ਟ੍ਰੇਨਿੰਗ ਮਿਲੇਗੀ ਨੋ ਇਟਸ ਨੋਟ ਗੋਨਾ ਲਾਈਕ ਦੈਟ 90% ਆਟੋਮੇਟਡ ਸਿਸਟਮ ਬਿਲਡਅਪ ਹੋਵੇਗਾ ਰਜਿਸਟਰ ਬਿਜ਼ਨਸ ਆਈਡੀ ਆਵੇਗੀ ਮੈਂਟੋਰਸ਼ਿਪ ਮੈਂ ਹੋਲ ਲਾਈਫ ਲਈ ਕੋਚ ਹੋਲ ਲਾਈਫ ਲਈ ਤੁਹਾਨੂੰ ਮਿਲੇਗਾ ਜੋ ਤੁਹਾਡੇ ਲਈ ਸਟੈਪ ਬਾਏ ਸਟੈਪ ਤੁਹਾਨੂੰ ਗਾਈਡ ਕਰੇਗਾ ਟ੍ਰੇਨਿੰਗ ਮਿਲੇਗੀ ਰਾਈਟ ਸੋ ਇਹਨਾਂ ਚੀਜ਼ਾਂ ਲਈ ਅਗਰ ਵੀ ਹੈਵ ਟੂ ਪੁੱਟ ਦ ਇਨਵੈਸਟਮੈਂਟ ਐਂਡ ਵੀ ਕੈਨ ਵਰਕ ਫਰੋਮ ਹੋਮ ਵੀ ਆਰ ਦਾ ਓਨ ਬਾਸ ਆਪਾਂ ਆਪਣੇ ਵਰਕ ਕੰਮ ਕਰਨ ਦਾ ਟਾਈਮ ਖੁਦ ਸੈੱਟ ਕਰਾਂਗੇ ਵੈਨ ਵੀ ਵਾਂਟ ਟੂ ਵਰਕ ਰਾਈਟ ਐਂਡ ਹਾਓ ਵੀ ਵਾਂਟ ਟੂ ਵਰਕ ਸੇ ਅਗਰ ਇੱਦਾਂ ਦੀ ਚੀਜ਼ ਹੈ ਬਸ ਆਪਣਾ ਇੱਕ ਮਾਇੰਡ ਸੈੱਟ ਕਰੋ ਕਿ ਹਾਂਜੀ ਮੈਂ ਕਰਨਾ ਹੈ ਆਪਣੇ ਲਈ ਕੁਛ ਕਰਨਾ ਹੈ ਦੈਨ ਯੂ ਕੈਨ ਡੂ ਇਟ ਇਫ ਆਈ ਕੈਨ ਡੂ ਇਟ ਯੂ ਕੈਨ ਡੂ ਇਟ ਐਸ ਵੈਲ ਸਤਿ ਸ਼੍ਰੀ ਅਕਾਲ